ਕੰਮ ਆਪਾਂ ਸਵੇਰੇ ਉੱਠਦੇ ਆਪਣੇ ਅੰਤਰ ਆਤਮੇ ਤੋਂ ਉਸ ਨੂੰ ਅਰਾਧਿਤ ਕਰੋ, ਫਿਰ ਆਪਣੀ ਜੇਵਾ ਰਾਹੀਂ ਜਿਹੜੀ ਰਸਨਾ ਸਾਨੂੰ ਕਰਤੇ ਨੇ ਦਿੱਤੀ ਹੈ ਨਾ, ਇਹ ਰਸਨਾ ਰਾਹੀਂ ਕੀ ਕਰਨੇ, ਰਸਨਾ ਗੁਣ ਗੋਪਾਲ ਨੇ ਲਗਾਏ ਸ਼ਾਂਤ ਸਹਿਜ ਰਹੱਸਮਨ ਉਪਜਿਓ ਸਗਲੇ ਦੁੱਖ ਪਲਾਇਣ ਜੇਵਾ ਜਪ ਗੁਰਨਾ। ਇਹ ਦੋ ਕੰਮ ਕਰੇ, ਦੋ ਕੰਮ ਫਿਰ ਗੁਰੂ ਕੋਲ ਆ ਕੇ ਵੀ ਕਰਨੇ, ਉਹ ਕਿਹੜੇ ਜੀ, ਨਿਤਰੀ ਸਤਿਗੁਰ ਵੇਖਣ ਆਏ ਨਸਕੰਚੈ, ਤੇ ਗੁਰੂ ਇਹਨਾਂ ਨੇਤਰਾਂ ਨਾਲ ਦੇਖਣਾ, ਨਿਤਰੀ ਸਤਿਗੁਰ ਵੇਖਣ। ਫਿਰ ਸੰਗਤ ਵਿੱਚ ਜਾ ਕੇ ਕੀ ਕਰਨੇ ਜੀ, ਗੱਲਾਂ ਵੇਖਣੀ ਨਹੀਂ ਹੈ, ਸਰਵਣੀ ਸੁਣਾ ਗੁਰ ਨਾਮ। ਇੱਥੇ ਬੈਠ ਕੇ ਇਹਨਾਂ ਕੰਨਾਂ ਨੂੰ ਕੀ ਕਰ ਲਓ, ਕੰਨਾਂ ਰਾਹੀਂ ਸੁਣਨਾ। ਤੇ ਸਤਿਗੁਰੂ ਜਿਹੜਾ ਇਹ ਚਾਰ ਕੰਮ ਕਰਦੇ, ਕਿਹੜੇ ਜੀ, ਅੰਤਰ ਗੁਰ ਆਰਾਧਨਾ, ਜਿਹੜਾ ਜਪ ਗੁਰ ਨਾਮ, ਨੇਤਰੀ ਸਤਿਗੁਰ ਦੇਖਣਾ, ਸਰਵਣੀ ਸੁਣਾ ਗੁਰ ਨਾਮ। ਤੇ ਗੁਰੂ ਕਹਿੰਦੇ ਸਤਿਗੁਰ ਸਿੱਧੀ ਰੱਤੇ ਆ, ਜਿਹੜੇ ਐਵੇਂ ਰੱਤ ਗਏ ਆ ਨਾ ਗੁਰੂ ਨਾਲ, ਸਤਿਗੁਰ ਸੇ ਤੀਰਦੇ ਆ, ਦਰਗਾਹ ਪਾਈ ਹੈ ਠਾਉ ਕਹਿੰਦੇ ਟਿਕਾਣੇ, ਕਹਿੰਦੇ